ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਟਲੀ ਦੇ ਨਜ਼ਾਰੇ ਤੇ ਸਵਾਗਤ ਹੈ। ਅੱਜ ਦੀ ਵੀਡੀਓ ਤੇ ਤੁਹਾਨੂੰ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੇ ਬਾਰੇ ਗੱਲਾਂ ਬਾਤਾਂ ਕਰਨੀਆਂ ਸੀ ਤੇ ਹੁਣ ਤੁਹਾਨੂੰ ਆਪਣੀ ਸਟੋਰੀ ਦੱਸਣੀ ਹੈ ਮੈਂ ਕਿੱਦਾਂ ਕੈਨੇਡਾ ਗਿਆ ਤੇ ਕਿਹੜੇ ਬੇਸ ਤੇ ਗਿਆ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਇਟਲੀ 'ਚ ਇਟਾਲੀਅਨ ਸਿਟੀਜ਼ਨ ਹਾਂ ਤੇ ਮੇਰੇ ਕੋਲ ਇਟਾਲੀਅਨ ਪਾਸਪੋਰਟ ਹੈ। ਮੈਂ ਡਿਸਾਈਡ ਕਾਹਤੋਂ ਕੀਤਾ, ਇੱਕ ਮੇਰਾ ਇਟਾਲੀਅਨ ਫਰੈਂਡ ਹੈ, ਉਹ ਆਲਰੇਡੀ ਆਸਟ੍ਰੇਲੀਆ ਦਾ ਇੱਕ ਇੱਦਾਂ ਦਾ ਸਿਮਿਲਰ ਐਕਸਪੀਰੀਅੰਸ ਕਰਕੇ ਆਇਆ ਸੀ ਤੇ ਸਾਲ ਇੱਕ ਉੱਥੇ ਵਰਕ ਪਰਮਿਟ ਤੇ ਗਿਆ ਸੀ ਤੇ ਉੱਥੇ ਉਹਨੇ ਕੰਮ ਵੀ ਕੀਤਾ ਸੀ ਤੇ ਨਾਲੇ ਘੁੰਮਿਆ ਫਿਰਿਆ ਵੀ। ਤੇ ਉਹਨੇ ਮੇਰੇ ਨਾਲ ਸਲਾਹ ਕੀਤੀ ਕਿ ਕਿਉਂ ਨਾ ਆਪਾਂ ਕੈਨੇਡਾ ਵੀ ਹੋ ਆਈਏ ਤੇ ਉੱਥੇ ਦਾ ਵੀ ਐਕਸਪੀਰੀਅੰਸ ਕਰ ਲਈਏ। ਮੈਂ ਕਿਹਾ ਕਿਉਂ ਨਾ, ਕਿਉਂਕਿ ਉਸ ਟਾਈਮ ਮੇਰੀ ਉਮਰ ਵੀ 25 ਸਾਲ ਦੀ ਉਮਰ ਸੀ ਤੇ ਮੈਂ ਕੋਈ ਹੋਰ ਵੀ ਐਕਸਪੀਰੀਅੰਸ ਕਰਨਾ ਚਾਹੁੰਦਾ ਸੀ ਤੇ ਆਲਰੇਡੀ ਮੇਰੇ ਕੋਲ ਇੱਕ ਜੌਬ ਹੈਗੀ ਸੀ ਇੰਸ਼ੋਰੈਂਸ ਕੰਪਨੀ 'ਚ। ਤੇ 2017 'ਚ ਆਪਾਂ ਡਿਸਾਈਡ ਕੀਤਾ ਸੀ ਕਿ ਹਾਂ ਬਈ ਚੱਲ ਆਪਾਂ ਘੁੰਮ ਫਿਰ ਆਉਂਦੇ ਹਾਂ ਤੇ ਵੇਖ ਆਉਂਦੇ ਹਾਂ ਸਿਚੁਏਸ਼ਨ ਕੀ ਉੱਥੇ ਕੈਨੇਡਾ ਦਾ ਐਕਸਪੀਰੀਅੰਸ ਕਰ ਆਉਂਦੇ ਹਾਂ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਪ੍ਰੋਗਰਾਮ ਕਿਹੜਾ ਸੀ ਆਪਾਂ ਸਿਲੈਕਟ ਕੀਤਾ, ਕਿਹੜੇ ਪ੍ਰੋਗਰਾਮ ਥਰੂ ਗਏ ਸੀ, ਕਿਉਂਕਿ ਮੈਂ ਪੂਰੀ ਇਨਫੋਰਮੇਸ਼ਨ ਚੈੱਕ ਕੀਤੀ ਸੀ ਤੇ ਉਹਨੂੰ ਕਹਿੰਦੇ ਨੇ ਵਰਕਿੰਗ ਹੌਲੀਡੇ ਵੀਜ਼ਾ ਤੇ ਉਹ 3 ਕੰਟਰੀਆਂ ਨੇ ਜਿਹੜੀਆਂ ਕਰਦੀਆਂ ਨੇ, ਕੈਨੇਡਾ, ਨਿਊਜ਼ੀਲੈਂਡ ਤੇ ਆਸਟ੍ਰੇਲੀਆ। ਤੇ ਇਹ 3 ਕੰਟਰੀਆਂ 'ਚ ਬਾਅਦ 'ਚੋਂ ਆਪਾਂ ਡਿਸਾਈਡ ਕੀਤਾ ਕਿਉਂਕਿ ਆਲਰੇਡੀ ਮੇਰਾ ਦੋਸਤ ਆਸਟ੍ਰੇਲੀਆ 'ਚ ਹੋ ਆਇਆ ਸੀ ਤੇ ਮੈਂ ਵੀ ਡਿਸਾਈਡ ਕਰਦਾ ਪਿਆ ਸੀ ਕਿ ਚਲੋ ਬਈ ਕੈਨੇਡਾ ਹੋ ਆਉਂਦੇ ਹਾਂ। ਤੇ ਕਿਉਂਕਿ ਮੈਂ ਸਰਚ ਕੀਤਾ ਸੀ ਕਿ ਕੈਨੇਡਾ ਇਜ਼ ਦ ਵਨ ਆਫ ਦ ਬੈਸਟ ਕੰਟਰੀ ਟੂ ਲੀਵ ਤੇ ਇਸ ਕਰਕੇ ਮੈਂ ਡਿਸਾਈਡ ਕੀਤਾ ਕਿ ਚਲੋ ਬਈ ਕੈਨੇਡਾ ਦਾ ਵੀ ਫੇਰਾ ਲਾਉਂਦੇ ਹਾਂ ਤੇ ਉਹਨਾਂ ਦਾ ਵੀ ਐਕਸਪੀਰੀਅੰਸ ਕਰਾਂਗੇ ਕਿ ਕਿਉਂਕਿ ਜੇ ਮੈਂ ਹੁਣ ਨਾ ਕੀਤਾ ਇਸ ਉਮਰ 'ਚ ਤੇ ਫਿਰ ਤਾਂ ਬਾਅਦ ਔਖਾ ਹੋ ਜਾਣਾ। ਤੇ ਇਹ ਪ੍ਰੋਗਰਾਮ ਦਾ ਨਾਮ ਹੈ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਤੇ ਇਹਦੇ ਵਿੱਚ 3 ਕੈਟੇਗਰੀਜ਼ ਆਉਂਦੇ ਨੇ, ਵਰਕਿੰਗ ਹੌਲੀਡੇ ਵੀਜ਼ਾ, ਯੰਗ ਪ੍ਰੋਫੈਸ਼ਨਲ ਤੇ ਇੰਟਰਨਸ਼ਿਪ ਜਿਹੜੇ ਸਟੂਡੈਂਟਸ ਵਾਸਤੇ ਹੁੰਦਾ ਤਿਰੋਚੀਨੀ ਇਟਾਲੀਅਨ 'ਚ। ਤੇ ਜਿਹੜਾ ਵਰਕਿੰਗ ਹੌਲੀਡੇ ਵੀਜ਼ਾ ਹੁੰਦਾ ਉਹਦੇ 'ਚ ਤੁਹਾਨੂੰ ਮੈਂ ਸਾਰਿਆਂ ਤੋਂ ਪਹਿਲਾਂ ਦਿਖਾਉਣਾ ਚਾਹੁੰਦਾ ਵਾਂ, ਤੁਹਾਨੂੰ ਦੱਸਦਾ ਪਿਆ ਕਿ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਦੇ ਵਿੱਚ 3 ਕੈਟੇਗਰੀਜ਼ ਆਉਂਦੇ ਨੇ ਤੇ ਉਹਦੇ ਵਿੱਚ ਜਿਹੜੀ ਵੀ ਕੰਟਰੀ ਨੇ ਅਗਰੀਮੈਂਟ ਕੀਤੀ ਹੈ ਕੈਨੇਡਾ ਦੇ ਨਾਲ ਤੇ ਉਹ ਕੰਟਰੀਆਂ ਦੇ ਤੁਹਾਨੂੰ ਬਾਰੇ ਹੁਣ ਗੱਲਾਂ ਬਾਤਾਂ ਕਰਦੇ ਹਾਂ। ਤੁਹਾਨੂੰ ਦੱਸਦੇ ਹਾਂ ਕਿਹੜੀ ਕੰਟਰੀ ਇਹਦੇ ਵਾਸਤੇ ਅਪਲਾਈ ਕਰ ਸਕਦੀ ਹੈ। ਅਲੋਰਾ ਜਿਨ੍ਹਾਂ ਕੋ ਆਸਟ੍ਰੇਲੀਆ ਦੀ ਸਿਟੀਜ਼ਨ ਹੈ ਉਹ ਅਪਲਾਈ ਕਰ ਸਕਦੇ ਨੇ, ਜਿਨ੍ਹਾਂ ਕੋ ਆਸਟ੍ਰੇਲੀਆ ਦੀ, ਬੈਲਜੀਅਮ, ਚੀਲੇ ਸਾਊਥ ਆਫ ਅਮਰੀਕਾ ਪੈਂਦਾ, ਕੋਸਟਾ ਰੀਕਾ ਵੀ ਸਾਊਥ ਆਫ ਅਮਰੀਕਾ, ਕ੍ਰੋਏਸ਼ੀਆ, ਚੈਕ ਰਿਪਬਲਿਕ, ਡੈਨਮਾਰਕ, ਐਸਟੋਨੀਆ, ਫਰਾਂਸ, ਜਰਮਨੀ, ਗ੍ਰੀਸ, ਹਾਂਗਕਾਂਗ, ਆਇਰਲੈਂਡ, ਇਟਲੀ, ਜਾਪਾਨ, ਕੋਰੀਆ, ਲਿਥੁਆਨੀਆ, ਲੁਕਸੈਮਬਰਗ, ਮੈਕਸੀਕੋ, ਨੈਦਰਲੈਂਡਸ, ਨਿਊਜ਼ੀਲੈਂਡ, ਨਾਰਵੇ, ਪੋਲੈਂਡ, ਪੋਰਟੁਗਲ, ਸਨ ਮਾਰੀਨੋ, ਸਲੋਵਾਕੀਆ, ਸਲੋਵੇਨੀਆ, ਸਪੇਨ, ਸਵੀਡਨ, ਸਵਿਟਜ਼ਰਲੈਂਡ, ਤਾਈਵਾਨ, ਯੂਕਰੇਨ, ਯੂਨਾਈਟਿਡ ਕਿੰਗਡਮ। ਇਹ ਕੰਟਰੀਆਂ ਨੇ ਜਿਹੜੀਆਂ ਅਪਲਾਈ ਕਰ ਸਕਦੀਆਂ ਨੇ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਤੇ ਉਹਦੇ ਵਿੱਚ 3 ਕੈਟੇਗਰੀਜ਼ ਨੇ ਜਿਹੜੀਆਂ ਮੈਂ ਪਹਿਲਾਂ ਦੱਸੀਆਂ ਸੀ ਤੇ ਹਰ ਇੱਕ ਕੰਟਰੀ ਦੀ ਵੱਖਰੀ ਅਗਰੀਮੈਂਟ ਹੈ ਤੇ ਹਰ ਵੱਖਰੀ ਕੈਟੇਗਰੀਜ਼ ਫੋਲੋ ਕਰਦੀ ਹੈ। ਤੇ ਉਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਰਿਕੁਆਇਰਮੈਂਟਸ ਕਿਹੜੀਆਂ ਨੇ ਤੇ ਕਿਹੜੇ ਹਿਸਾਬ ਦੀ ਪਰਮਿਸ਼ਨ ਮਿਲ ਸਕਦੀ, ਤੁਹਾਨੂੰ ਕਿੰਨੇ ਟਾਈਮ ਦੀ ਵਰਕ ਪਰਮਿਟ ਮਿਲ ਸਕਦੀ ਤੇ ਕਿਹੜੀ ਰਿਕੁਆਇਰਮੈਂਟਸ ਨੇ। ਤੇ ਇਹ ਗੱਲ ਕਹਿ ਕੇ ਤੁਹਾਨੂੰ ਮੈਂ ਵੀ ਦੱਸਣਾ ਚਾਹੁੰਦਾ ਵਾਂ ਕਿ ਆਪਾਂ ਡਿਸਾਈਡ ਕੀਤਾ ਸੀ, ਮੈਂ 2017 'ਚ ਦਸੰਬਰ ਦੇ ਵਿੱਚ ਡਿਸਾਈਡ ਕਰ ਲਿਆ ਕਿ ਹਾਂ ਬਈ ਕੈਨੇਡਾ ਦਾ ਅਪਲਾਈ ਕਰ ਦਿੰਦੇ ਹਾਂ। ਸਾਰੇ ਡਾਕੂਮੈਂਟਸ ਤਿਆਰ ਕਰਕੇ ਮੈਂ ਅਪਲਾਈ ਕਰਤਾ ਸੀ ਤੇ 3-4 ਮਹੀਨੇ ਬਾਅਦ ਅਸੈਪਟ ਕਰ ਲਿਆ ਸੀ ਤੇ ਉਹਨਾਂ ਨੇ ਮੈਨੂੰ ਇਨਵੀਟੇਸ਼ਨ ਲੈਟਰ ਭੇਜਤਾ ਸੀ। ਤੇ ਇਨਵੀਟੇਸ਼ਨ ਲੈਟਰ ਲੈਣ ਲਈ ਤੁਹਾਨੂੰ ਪ੍ਰੋਸੈਸ ਕੀ ਹੈ, ਸਾਰੇ ਤੋਂ ਪਹਿਲਾਂ ਤੁਸੀਂ ਆਪਣੀ ਰਿਕੁਆਇਰਮੈਂਟਸ ਵੇਖਣੀਆਂ। ਹੁਣ ਤੁਹਾਨੂੰ ਮੈਂ ਇਟਲੀ ਦੀ ਜੋ ਵੀ ਮੈਂ ਕੀਤਾ ਸੀ ਨਾ ਪ੍ਰੋਸੈਸ, ਉਹਦੇ ਬਾਰੇ ਤੁਹਾਨੂੰ ਦੱਸ ਦਵਾਂ ਸਟੈਪ ਬਾਈ ਸਟੈਪ ਮੈਂ ਕਿੱਦਾਂ ਕੀਤਾ ਸੀ। ਤੇ ਇਹਦੇ ਤੋਂ ਤਾਂ ਮੈਂ ਵੱਖਰੀ ਵੀਡੀਓ ਬਣਾਵਾਂਗਾ, ਉੱਥੇ ਪ੍ਰੋਪਰ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਆਪਣੀ ਪ੍ਰੋਫਾਈਲ ਕਿੱਦਾਂ ਬਣਾਉਣੀ ਹੈ ਕੈਨੇਡੀਅਨ ਗਵਰਨਮੈਂਟ ਤੇ ਉਹਦੇ ਵਿੱਚ ਆਪਣੀ ਡਾਕੂਮੈਂਟਸ ਕਿੱਦਾਂ ਅਪਲੋਡ ਕਰਨੀਆਂ ਨੇ ਤੇ ਸਟੈਪ ਬਾਈ ਸਟੈਪ ਤੁਹਾਨੂੰ ਪੂਰਾ ਪ੍ਰੋਸੈਸ ਦਿਖਾਵਾਂਗਾ। ਉਹਦਾ ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਮੋਟਾ ਦੱਸ ਦਵਾਂ ਕਿ ਕੀ ਕੁਛ ਕੀਤਾ ਸੀ ਤੇ ਕਿਹੜੀਆਂ ਡਾਕੂਮੈਂਟਸ ਦੀ ਮੈਨੂੰ ਜ਼ਰੂਰਤ ਪਈ।
ਸਾਰੇ ਤੋਂ ਪਹਿਲਾਂ ਤੁਹਾਨੂੰ ਮੈਂ ਰਿਕੁਆਇਰਮੈਂਟਸ ਦੱਸ ਦਵਾਂ ਕਿ ਇਟਾਲੀਅਨ ਜਿਨ੍ਹਾਂ ਕੋਈ ਇਟਾਲੀਅਨ ਸਿਟੀਜ਼ਨ ਹੈ ਅਤੇ ਉਹਨਾਂ ਨੂੰ ਕਿਹੜੀ ਰਿਕੁਆਇਰਮੈਂਟਸ ਦੀ ਜ਼ਰੂਰਤ ਹੈ। ਉਹਨਾਂ ਦੀ ਉਮਰ 18 ਸਾਲ ਤੋਂ ਲੈ ਕੇ 35 ਸਾਲ ਤੱਕ ਹੋਣੀ ਚਾਹੀਦੀ ਹੈ ਅਤੇ ਘੱਟੋ ਘੱਟ ਬੈਂਕ 'ਚ $2500 ਹੋਣਾ ਚਾਹੀਦਾ ਅਤੇ ਉਹਨਾਂ ਕੋਲ ਇੰਨੇ ਵੀ ਪੈਸੇ ਹੋਣੇ ਚਾਹੀਦੇ ਕਿ ਤੁਸੀਂ ਵਾਪਸੀ ਟਿਕਟ ਵੀ ਲੈ ਕੇ ਆ ਸਕੋ। ਨਾਲ ਤੁਹਾਨੂੰ ਹੈਲਥ ਇੰਸ਼ੋਰੈਂਸ ਵੀ ਕਰਾਉਣੀ ਪੈਂਦੀ ਹੈ, ਠੀਕ ਹੈ। ਅਤੇ ਉਸ ਤੋਂ ਬਾਅਦ ਜਿਹੜੀ ਡਾਕੂਮੈਂਟਸ ਦੀ ਤੁਹਾਨੂੰ ਜਿਹੜੀ ਜ਼ਰੂਰਤ ਹੈ, ਤੁਹਾਡੇ ਕੋਲ ਇੱਕ ਪਾਸਪੋਰਟ ਹੋਣਾ ਚਾਹੀਦਾ, ਇਟਾਲੀਅਨ ਪਾਸਪੋਰਟ। ਤੁਹਾਡੇ ਕੋਲ ਜਿਹੜਾ ਪੁਲਿਸ ਸਰਟੀਫਿਕੇਟ ਹੁੰਦਾ, ਜਿਹੜਾ ਕ੍ਰਿਮੀਨਲ ਰਿਕਾਰਡ ਇਟਾਲੀਅਨ 'ਚ ਕਹਿੰਦੇ ਨੇ ਕਾਰੀਕੀ ਪੈਂਡੈਂਟੀ ਅਤੇ ਕਾਜ਼ੇਲਾਰੀ ਜੁਡੀਸ਼ੀਅਲੇ, ਤੁਹਾਡੇ ਕੋਲ ਵੀ ਹੋਣੀ ਚਾਹੀਦੀ ਹੈ ਅਤੇ ਉਹ ਵੀ ਇੰਗਲਿਸ਼ 'ਚ ਟਰਾਂਸਲੇਟ ਕਰਨੀ। ਅਤੇ ਤੁਹਾਨੂੰ ਇੱਕ ਟਿਪ ਦਿੰਦਾ ਵਾਂ ਕਿ ਤੁਸੀਂ ਇੱਥੇ ਇਟਲੀ 'ਚ ਨਾ ਟਰਾਂਸਲੇਟ ਕਰਾਇਓ, ਤੁਸੀਂ ਡਾਇਰੈਕਟਲੀ ਨਾ ਕਿਸੇ ਕੈਨੇਡੀਅਨ ਟਰਾਂਸਲੇਟ ਕੰਪਨੀ ਕੋਲੋਂ ਔਨਲਾਈਨ ਈਮੇਲ ਭੇਜ ਕੇ ਕਰਾ ਲਿਓ ਜਾਂ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਕਰਾ ਲਿਓ, ਕਿਉਂਕਿ ਕੰਮ ਛੇਤੀ ਹੋ ਜਾਂਦਾ ਅਤੇ ਪੈਸੇ ਵੀ ਘੱਟ ਲੈਂਦੇ ਨੇ। ਅਤੇ ਬਾਅਦ 'ਚ ਤੁਹਾਨੂੰ ਇੱਕ ਡਿਜੀਟਲ ਫੋਟੋ ਬਣਾਉਣੀ ਪੈਣੀ ਹੈ, ਉਹ ਵੀ ਅਪਲੋਡ ਕਰ ਦੇਣੀ, ਉਹ ਵੀ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਸੀਂ ਅਪਲੋਡ ਕਰ ਸਕਦੇ ਹੋ। ਅਤੇ ਬਾਅਦ 'ਚ ਫੈਮਿਲੀ ਇਨਫੋ ਫਾਰਮ ਵੀ ਭਰਨਾ ਹੈ, ਫੈਮਿਲੀ ਮੈਂਬਰ ਕਿੰਨੇ ਹੋ ਤੁਸੀਂ, ਉਹ ਵੀ ਇੱਕ ਫਾਰਮ ਹੁੰਦਾ ਅਤੇ ਉਹ ਵੀ ਵੈਬਸਾਈਟ 'ਤੇ ਮਿਲਦਾ, ਤੁਸੀਂ ਉਹ ਚੰਗੀ ਤਰ੍ਹਾਂ ਭਰ ਕੇ ਸਾਈਨ ਕਰਕੇ ਉਹ ਵੀ ਅਪਲੋਡ ਕਰਨਾ ਹੈ। ਅਤੇ ਬਾਕੀ ਜਿਹੜੇ ਵੀ ਮੇਰੇ ਭੈਣ ਭਰਾ ਉੱਥੇ ਜਾ ਕੇ ਲੌਂਗ ਟਰਮ ਲਈ ਸੋਚਦੇ ਨੇ ਅਤੇ ਲਾਇਸੈਂਸ ਵੀ ਉੱਥੇ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਹ ਵੀ ਕਹਿਣਾ ਵਾ ਕਿ ਆਪਣੀ ਜਿਹੜੀ ਡਰਾਈਵਿੰਗ ਐਕਸਪੀਰੀਅੰਸ ਹੈ, ਜੇ ਤੁਹਾਡੇ ਕੋਲ 2 ਸਾਲ ਦਾ ਲਾਇਸੈਂਸ ਹੈਗਾ ਅਤੇ ਉਹ ਵੀ ਹਿਸਟਰੀ ਆਪਣੀ ਕਢਾ ਕੇ ਜਿਹੜੇ ਮਰਜ਼ੀ ਦੇਸ਼ 'ਚ ਰਹਿੰਦੇ ਹੋ ਕਢਾ ਕੇ ਨਾਲ ਲੈ ਜਿਓ ਅਤੇ ਇੰਗਲਿਸ਼ 'ਚ ਟਰਾਂਸਲੇਟ ਕਰਾ ਲਿਓ, ਕਿਉਂਕਿ ਜੇ ਉੱਥੇ ਤੁਸੀਂ ਗੱਡੀ ਦਾ ਲਾਇਸੈਂਸ ਲੈਣਾ ਚਾਹੁੰਦੇ ਹੋ। ਕਿਉਂਕਿ ਮੇਰਾ ਇਹ ਮਕਸਦ ਸੀ ਕਿ ਉੱਥੇ ਜਾ ਕੇ ਮੈਂ ਟਰੱਕ ਦਾ ਲਾਇਸੈਂਸ ਲੈਣਾ ਸੀ, ਇਸ ਕਰਕੇ ਨਾਲ ਹੀ ਮੈਂ ਡਾਕੂਮੈਂਟਸ ਆਪਣਾ ਹਿਸਟਰੀ ਲਾਇਸੈਂਸ ਨਾਲ ਲੈ ਗਿਆ ਸੀ ਅਤੇ ਟਰਾਂਸਲੇਟ ਕਰਾ ਕੇ ਉਹਦੇ 'ਚ ਕਿ ਸਟੈਪ ਬਾਈ ਸਟੈਪ ਹੁੰਦਾ ਹੈ। G1 ਲੈਂਦੇ ਹੋ ਤੁਸੀਂ, ਥਿਊਰੀ ਟੈਸਟ ਪਾਸ ਕਰਦੇ ਹੋ, ਬਾਅਦ 'ਚੋਂ ਡਰਾਈਵ ਟੈਸਟ ਆਉਂਦਾ G2, ਉਹ ਵੀ ਸਾਲ ਬਾਅਦ ਕਰ ਸਕਦੇ ਹੋ ਜਾਂ ਕੁਛ ਸਮੇਂ ਬਾਅਦ ਤੁਸੀਂ ਕਰ ਸਕਦੇ ਹੋ ਅਤੇ ਉਹਦੇ ਵਿੱਚ ਵੀ ਲਿਮਿਟੇਸ਼ਨ ਹੁੰਦੀ। ਅਤੇ ਬਾਅਦ 'ਚ ਜਦੋਂ ਤੁਸੀਂ 1 ਸਾਲ ਹੋਰ ਜਾਂ 2 ਸਾਲ ਹੋਰ ਲਿਖਣਾ ਪੈਂਦਾ ਅਤੇ ਫਿਰ ਤੁਸੀਂ G4 ਲਈ ਡਰਾਈਵ ਟੈਸਟ ਦੇ ਸਕਦੇ ਹੋ। ਜੇ ਤੁਹਾਡੇ ਕੋਲ 2 ਸਾਲ ਦਾ ਆਲਰੇਡੀ ਐਕਸਪੀਰੀਅੰਸ ਹੈਗਾ, ਤੁਹਾਨੂੰ ਇਹ ਪ੍ਰੋਸੈਸ ਨਹੀਂ ਕਰਨਾ ਪੈਂਦਾ, ਤੁਸੀਂ ਬਸ ਪਹਿਲਾਂ ਰਿਟਨ ਟੈਸਟ ਦੇਣਾ, ਰਿਟਨ ਟੈਸਟ ਤੋਂ ਬਾਅਦ ਤੁਸੀਂ ਡਰਾਈਵ ਟੈਸਟ ਦੇ ਸਕਦੇ ਹੋ G4 ਵਾਸਤੇ। ਅਤੇ ਇਹਦੇ ਉੱਤੇ ਮੇਰੇ ਇੱਕ ਬਹੁਤ ਵਧੀਆ ਯੂਟਿਊਬਰ ਹੈ, ਉਹਨੂੰ ਪੇਂਡੂ ਕੈਨੇਡੀਅਨ, ਉਹਨੇ ਵੀ ਵੀਡੀਓਜ਼ ਬਣਾਈਆਂ ਨੇ ਇਹਦੇ ਉੱਤੇ, ਅਤੇ ਤੁਸੀਂ ਕਿੱਦਾਂ ਲਾਇਸੈਂਸ ਲੈ ਸਕਦੇ ਹੋ, ਤੁਸੀਂ ਉਹਦੀਆਂ ਵੀਡੀਓ ਵੇਖ ਸਕਦੇ ਹੋ, ਨਹੀਂ ਤਾਂ ਮੈਂ ਲਿੰਕ ਪਾ ਦਾਂਗਾ ਡਿਸਕ੍ਰਿਪਸ਼ਨ 'ਚ। ਅਤੇ ਇਹ ਜਿਹੜੀਆਂ ਡਾਕੂਮੈਂਟ ਮੈਂ ਇੱਥੋਂ ਇਟਲੀ ਤੋਂ ਆਲਰੇਡੀ ਤਿਆਰ ਕਰਕੇ ਲੈ ਕੇ ਗਿਆ ਸੀ ਨਾਲ। ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਹੋਣਾ ਕਿਹੜੇ ਡਾਕੂਮੈਂਟ ਚਾਹੀਦੇ ਸੀ, ਅਤੇ ਹੁਣ ਤੁਹਾਨੂੰ ਮੈਂ ਵੀ ਦੱਸ ਦਿੰਦਾ ਵਾਂ ਕਿ ਜਾਣ ਤੋਂ ਪਹਿਲਾਂ ਆਪਾਂ ਟਿਕਟ ਕਿੱਦਾਂ ਬੁੱਕ ਕੀਤੀ, ਠੀਕ ਹੈ। ਅਤੇ ਮੈਂ ਜਦੋਂ ਦੱਸਦਾ ਪਿਆ ਸੀ ਕਿ 2017 'ਚ ਮੈਂ ਅਪਲਾਈ ਕੀਤਾ ਸੀ ਅਤੇ ਮਾਰਚ 2018 ਦੇ ਵਿੱਚ, ਮਾਰਚ ਅਪ੍ਰੈਲ ਦੇ ਵਿੱਚ ਮੇਰਾ ਇਨਵੀਟੇਸ਼ਨ ਲੈਟਰ ਆ ਗਿਆ ਸੀ। ਅਤੇ ਉਹ ਜਦੋਂ ਇਨਵੀਟੇਸ਼ਨ ਲੈਟਰ ਆ ਜਾਂਦਾ, ਤੁਹਾਡੇ 1 ਸਾਲ ਦਾ ਟਾਈਮ ਹੁੰਦਾ ਕਿ ਤੁਸੀਂ ਉੱਥੇ ਕੈਨੇਡਾ 'ਚ ਜਾ ਕੇ ਆਪਣੀ ਵਰਕ ਪਰਮਿਟ ਇਸ਼ੂ ਕਰਾ ਲਓ। ਪਰ ਮੈਂ ਥੋੜ੍ਹੇ ਜਿਹੇ ਮੈਂ ਕਿਹਾ ਮੇਰੀ ਕੰਪਨੀ ਵਾਲਿਆਂ ਨੂੰ ਬੜੀ ਜ਼ਰੂਰਤ ਸੀ ਮੇਰੀ, ਇਸ ਕਰਕੇ ਮੈਨੂੰ ਨਵੰਬਰ ਤੱਕ 2018 ਤੱਕ ਮੈਨੂੰ ਉੱਥੇ ਰਹਿਣਾ ਪਿਆ। ਜਦੋਂ ਮੇਰਾ ਕੰਮ ਕੰਪਲੀਟ ਹੋ ਗਿਆ, ਮੈਂ ਬਾਅਦ 'ਚੋਂ ਫਿਰ ਕੰਮ ਛੱਡਤਾ ਸੀ ਅਤੇ 2 ਮਹੀਨੇ ਪਹਿਲਾਂ ਹੀ, ਜਾਣ ਤੋਂ ਪਹਿਲਾਂ ਹੀ ਮੈਂ ਛੱਡਤਾ ਸੀ, ਕਿਉਂਕਿ ਮੈਂ ਤਿਆਰੀ ਵੀ ਕਰਨੀ ਸੀ ਆਪਣੀ ਉੱਥੇ ਕੈਨੇਡਾ 'ਚ ਜਾਣ ਦੀ। ਅਤੇ ਇਸ ਕਰਕੇ ਆਪਾਂ ਫਲਾਈਟ ਵੀ ਅਤੇ ਹੋਟਲ ਵੀ ਬੁੱਕ ਕਰਨੇ ਸਟਾਰਟ ਕਰਤੇ ਅਤੇ ਹੋਰ ਵੀ ਸਾਰੀ ਇਨਫੋਰਮੇਸ਼ਨ ਲੈ ਲਈ ਜਿਹੜੀ ਕਿ ਸਾਨੂੰ ਉੱਥੇ ਜਾ ਕੇ ਜ਼ਰੂਰਤ ਪੈਣੀ ਸੀ ਜਿਹੜੀ ਚੀਜ਼ ਦੀ। ਇਸ ਕਰਕੇ ਆਪਾਂ ਸ਼ਹਿਰ ਟੋਰੋਂਟੋ ਡਿਸਾਈਡ ਕੀਤਾ ਸੀ, ਕਿਉਂਕਿ ਸਾਨੂੰ ਇੱਦਾਂ ਲੱਗਦਾ ਸੀ ਕਿ ਟੋਰੋਂਟੋ ਦੇ ਵਿੱਚ ਓਪਰਚੁਨਿਟੀਜ਼ ਜ਼ਿਆਦਾ ਸੀ ਅਤੇ ਅਸਲੀਅਤ ਵਿੱਚ ਓਪਰਚੁਨਿਟੀ ਅੱਛੀ, ਉਹਦੇ ਵਿੱਚ ਬਹੁਤ ਓਪਰਚੁਨਿਟੀ ਸੀ। ਇਸ ਕਰਕੇ ਸਾਨੂੰ ਮਹੀਨੇ ਬਾਅਦ ਹੀ ਕੰਮ ਮਿਲ ਗਿਆ ਸੀ ਦੋਵਾਂ ਨੂੰ। ਅਤੇ ਬਾਅਦ 'ਚੋਂ ਫਲਾਈਟ ਅਤੇ ਹੋਟਲ ਕਿੱਦਾਂ ਬੁੱਕ ਕੀਤਾ। ਫਲਾਈਟ ਆਪਾਂ ਔਨਲਾਈਨ ਸਕਾਈ ਸਕੈਨਰ ਵੈਬਸਾਈਟ 'ਤੇ 2 ਮਹੀਨੇ ਪਹਿਲਾਂ ਹੀ ਫਲਾਈਟਾਂ ਬੁੱਕ ਕਰਨੀਆਂ ਸੀ, ਕਿਉਂਕਿ ਸਸਤੀਆਂ ਪਈਆਂ ਸੀ ਸਾਨੂੰ, €216 ਬਸ ਕੁਛ ਨਹੀਂ ਹੁੰਦਾ €216 ਜੇ ਇੰਟਰਨੈਸ਼ਨਲ ਟਿਕਟ ਦੇ ਹਿਸਾਬ ਨਾਲ ਆਪਾਂ ਜੇ ਫਲਾਈਟ ਮੰਨੀਏ। ਸਾਡੀ ਪੋਰਟੁਗਲ ਦੀ ਕੰਪਨੀ ਸੀ, TAP ਉਹਨੂੰ ਕਹਿੰਦੇ ਨੇ, TAP ਪੋਰਟੁਗਲ, ਅਤੇ ਲਿਸਬੋਨਾ ਸਾਡੀ ਸਟੇ ਸੀ, ਲਿਸਬੋਨਾ ਉੱਥੇ 3 ਘੰਟੇ ਦੀ ਸਟੇ ਸੀ ਸਾਡੀ। ਅਤੇ ਆਪਾਂ 4 ਫਰਵਰੀ 'ਚ ਮੇਰੇ ਖਿਆਲ 'ਚ 3-4 ਫਰਵਰੀ 'ਚ ਉੱਥੇ ਪਹੁੰਚ ਗਏ ਸੀ ਕੈਨੇਡਾ 'ਚ। ਅਤੇ ਹੋਟਲ ਵੀ ਆਪਾਂ ਔਨਲਾਈਨ 1 ਮਹੀਨੇ ਪਹਿਲਾਂ ਹੀ ਬੁੱਕ ਕਰ ਲਿਆ ਸੀ, ਅਤੇ ਹੋਟਲ 'ਚ ਸਾਨੂੰ $1000 ਦਾ ਪੈ ਗਿਆ ਸੀ, 500। ਅਤੇ ਹੋਟਲ ਨਹੀਂ, ਇੱਕ Airbnb ਥਰੂ ਆਪਾਂ ਇੱਕ ਪ੍ਰਾਈਵੇਟ ਬੰਦੇ ਨੇ ਜਿੱਦਾਂ ਆਪਣਾ ਰੂਮ ਚਾੜਿਆ ਸੀ ਔਨਲਾਈਨ, ਅਤੇ ਉਹਦੇ ਬੇਸ 'ਤੇ ਆਪਾਂ ਮਹੀਨਾ ਇੱਕ ਬੁੱਕ ਕੀਤਾ ਸੀ। ਅਤੇ ਜਦੋਂ ਮਹੀਨਾ ਕੰਪਲੀਟ ਹੋ ਗਿਆ, ਆਪਾਂ ਜਿਹੜਾ ਮਾਰਚ ਦਾ ਸੀ ਉਹ ਆਪਾਂ ਫਿਰ ਡਿਵਾਈਡ ਹੋ ਗਏ ਸੀ, ਕਿਉਂਕਿ ਉਹਨੇ ਜਿਹੜਾ ਮੇਰਾ ਦੋਸਤ ਸੀ ਉਹਨੂੰ ਅਲਬਰਟਾ ਦੇ ਵਿੱਚ ਕੰਮ ਮਿਲ ਗਿਆ ਸੀ ਹਾਊਸਕੀਪਿੰਗ ਦਾ, ਉਹ ਫਿਰ ਉੱਥੇ ਮੂਵ ਹੋ ਗਿਆ ਅਤੇ ਮੈਂ ਓਨਟਾਰੀਓ ਦੇ ਵਿੱਚ ਟੋਰੋਂਟੋ ਦੇ ਵਿੱਚ ਰਿਹਾ, ਕਿਉਂਕਿ ਮੈਨੂੰ ਫੈਕਟਰੀ ਦਾ ਕੰਮ ਮਿਲ ਗਿਆ ਸੀ।
ਤੇ ਤੁਹਾਨੂੰ ਲਾਇਸੈਂਸ ਦੀ ਵੀ ਗੱਲ ਦੱਸਦਾ ਵਾਂ, ਜਦੋਂ ਇੱਕ ਵਾਰੀ ਉੱਥੇ ਪਹੁੰਚ ਗਏ ਤੇ ਮੈਂ ਨਾਲ ਹੀ ਸਟਾਰਟ ਕਰਤਾ ਸੀ ਆਪਣਾ ਲਾਇਸੈਂਸ ਦਾ ਪ੍ਰੋਸੈਸ। ਤੇ 2 ਹਫ਼ਤਿਆਂ 'ਚ ਮੈਂ ਗੱਡੀ ਦਾ ਲਾਇਸੈਂਸ ਲੈ ਲਿਆ। ਪਹਿਲਾਂ ਥਿਊਰੀ ਟੈਸਟ ਦਿੱਤਾ। ਜੇ ਤੁਸੀਂ ਇੱਥੇ ਯੂਰਪ ਦਾ ਲਾਇਸੈਂਸ ਲਿਆ, ਉੱਥੇ ਕੈਨੇਡੀਅਨ ਲਾਇਸੈਂਸ ਲੈਣਾ ਬਹੁਤ ਸੌਖਾ ਪੈਂਦਾ। ਜੇ ਤੁਹਾਡੇ ਕੋਲ ਜਰਮਨੀ ਲਾਇਸੈਂਸ ਹੈ 2 ਸਾਲ ਦਾ, ਜਾਂ ਫਰਾਂਸ ਦਾ ਲਾਇਸੈਂਸ ਹੈ 2 ਸਾਲ, ਤੇ ਤੁਸੀਂ ਈਜ਼ੀਲੀ ਐਕਸਚੇਂਜ ਕਰ ਸਕਦੇ ਹੋ। ਤੁਹਾਨੂੰ ਕੋਈ ਟੈਸਟ ਦੇਣ ਦੀ ਜ਼ਰੂਰਤ ਨਹੀਂ। ਬਸ ਇਟਲੀ ਨੂੰ ਹੀ ਹੈ, ਜਿਨ੍ਹਾਂ ਕੋਈ ਇਟਾਲੀਅਨ ਲਾਇਸੈਂਸ ਹੈ ਉਹਨਾਂ ਨੂੰ ਬੜਾ ਜਿਹਾ ਪੰਗਾ ਪੈਂਦਾ, ਕਿਉਂਕਿ ਜਦੋਂ ਉਹਨਾਂ ਨੇ ਕੈਨੇਡਾ 'ਚ ਜਾ ਕੇ ਐਕਸਚੇਂਜ ਕਰਨਾ, ਬਸ ਇੱਕੋ ਹੀ ਪ੍ਰੋਵਿੰਸ ਹੈ ਜਿਹੜਾ ਐਕਸਚੇਂਜ ਕਰਦਾ, ਤੇ ਉਹਦਾ ਨਾਂ ਹੈ ਨਿਊ ਬਰੌਂਜ਼ਵਿਕ। ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਵੇਖ ਵੀ ਸਕਦੇ ਹੋ। ਮੈਂ ਸਾਰੇ ਪ੍ਰੋਵਿੰਸ ਦਾ ਵੇਖਿਆ ਹੀ, ਬਾਅਦ 'ਚ ਮੈਨੂੰ ਬਸ ਨਿਊ ਬਰੌਂਜ਼ਵਿਕ ਕੋਲ ਲੱਭਿਆ ਸੀ ਜਿਹਦੇ 'ਚ ਅਗਰੀਮੈਂਟ ਸੀ ਕਿ ਉਹ ਐਕਸਚੇਂਜ ਕਰ ਸਕਣ। ਤੇ ਹਾਂ, ਮੈਂ ਨਾਲ ਹੀ ਪ੍ਰੋਸੈਸ ਸਟਾਰਟ ਕਰ ਲਿਆ ਸੀ ਲਾਇਸੈਂਸ ਲੈਣ ਦਾ। 2 ਹਫ਼ਤਿਆਂ ਦਾ ਗੱਡੀ ਦਾ ਲਾਇਸੈਂਸ ਲੈ ਲਿਆ ਸੀ, ਕਿਉਂਕਿ ਮੈਂ ਥਿਊਰੀ ਟੈਸਟ ਮੈਂ ਤੁਹਾਨੂੰ ਦੱਸਿਆ ਬਹੁਤ ਈਜ਼ੀ ਹੈ ਜੇ ਤੁਸੀਂ ਯੂਰਪ 'ਚ ਲਾਇਸੈਂਸ ਲਿਆ। ਤੇ ਉਹਦੇ 'ਚ ਵੀ ਮੈਂ ਪਹਿਲਾਂ ਉਹਦਾ ਇਹ ਪ੍ਰੋਸੈਸ ਹੁੰਦਾ ਕਿ ਜਦੋਂ ਤੁਸੀਂ AZ ਦਾ ਲਾਇਸੈਂਸ ਲੈਣਾ, ਉਹਨੂੰ AZ ਕਹਿੰਦੇ ਨੇ ਟਰੱਕ ਦੇ ਲਾਇਸੈਂਸ ਨੂੰ। ਪਹਿਲਾਂ ਤੁਸੀਂ A ਪਾਸ ਕਰਨਾ ਹੁੰਦਾ, ਤੇ ਜਿਹੜਾ ਹੁੰਦਾ ਥਿਊਰੀ ਪਾਸ, ਤੇ ਉਸ ਤੋਂ ਬਾਅਦ ਤੁਹਾਨੂੰ 에ਅਰ ਬ੍ਰੇਕਾਂ ਦਾ ਵੀ ਟੈਸਟ ਪਾਸ ਕਰਨਾ ਪੈਂਦਾ ਨੇ। 2 ਕਲੀਅਰ ਕਰਨੇ ਹੁੰਦੇ ਨੇ ਥਿਊਰੀ ਵਾਲੇ। ਇੱਕ ਬ੍ਰੇਕਾਂ ਦਾ ਵੱਖਰਾ ਹੁੰਦਾ ਤੇ ਇੱਕ ਜਿਹੜਾ ਸਿਗਨਲ ਤੇ ਨੌਲੇਜ ਦਾ ਟੈਸਟ ਵੱਖਰਾ ਹੁੰਦਾ। ਉਹ ਪਹਿਲਾਂ ਪਾਸ ਕਰਨਾ ਤੇ ਬਾਅਦ 'ਚ ਤੁਸੀਂ ਬ੍ਰੇਕਾਂ ਦਾ ਪਾਸ ਕਰਨਾ। ਤੇ ਉਸ ਤੋਂ ਬਾਅਦ ਆਉਂਦਾ ਹੈ ਜਿਹੜਾ ਡਰਾਈਵ ਟੈਸਟ ਮੈਂ ਬਰੈਂਪਟਨ 'ਚ ਪਾਸ ਕੀਤਾ ਸੀ। ਤੇ ਅਪ੍ਰੈਲ ਦੇ ਵਿੱਚ ਮੇਰੇ ਕੋਲ ਲਾਇਸੈਂਸ ਕਲੀਅਰ ਹੋ ਗਿਆ ਸੀ। ਤੇ ਜਦੋਂ ਮੇਰਾ ਲਾਇਸੈਂਸ ਕਲੀਅਰ ਹੋ ਗਿਆ, ਮੈਂ ਫੈਕਟਰੀ ਵਾਲਾ ਕੰਮ ਛੱਡਤਾ ਤੇ ਨਾਲ ਹੀ ਕੋਈ ਟਰੱਕਿੰਗ ਦਾ ਕੰਮ ਲੱਭਣ ਲੱਗ ਪਿਆ ਸੀ। ਤੇ ਮੈਨੂੰ ਮਹੀਨਾ ਇੱਕ ਵਿਹਲਾ ਰਹਿਣਾ ਪਿਆ ਉੱਥੇ ਅਪ੍ਰੈਲ 'ਚ, ਕਿਉਂਕਿ ਟਰੱਕਿੰਗ ਦਾ ਕੰਮ ਮਿਲਦਾ ਨਹੀਂ ਸੀ। ਤੇ ਹਾਂ, ਨਾਲੇ ਮਾਰਚ 'ਚ ਜਦੋਂ ਮੈਂ ਫੈਕਟਰੀ 'ਚ ਕੰਮ ਕਰਦਾ ਸੀ, ਮੈਂ ਰਾਤ ਦੀ ਸ਼ਿਫਟ ਕਰਦਾ ਸੀ ਤੇ ਸਵੇਰੇ ਮੈਂ ਸਕੂਲ 'ਚ ਜਾਂਦਾ ਸੀ ਟ੍ਰੇਨਿੰਗ ਕਰਨ, ਆਪਣੇ ਟਰੈਕਿੰਗ ਦੀ ਟ੍ਰੇਨਿੰਗ। ਤੇ ਵੀਕਐਂਡ ਦੇ ਵਿੱਚ ਮੈਂ ਉਬਰ ਈਟਸ ਵੀ ਕਰਦਾ ਸੀ। ਇਹ ਮੇਰਾ ਉੱਥੇ ਜਿਹੜੇ ਕੰਮ ਉੱਥੇ ਕੀਤੇ। ਹੁਣ ਤੁਹਾਨੂੰ ਉੱਥੇ ਇਹ ਵੀ ਦੱਸਦਾ ਵਾਂ ਕਿ ਜਦੋਂ ਇੱਕ ਵਾਰੀ ਉੱਥੇ ਆਪਾਂ ਪਹੁੰਚ ਗਏ, ਕਿਹੜੀਆਂ ਡਾਕੂਮੈਂਟਸ ਤਿਆਰ ਕੀਤੀਆਂ ਤੇ ਹੋਰ ਕਿਹੜੇ ਪਲਾਨ ਆਪਾਂ ਤਿਆਰ ਕੀਤੇ। ਉੱਥੇ ਜਾ ਕੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਜਦੋਂ ਉੱਥੇ ਪਹੁੰਚਦੇ ਹੋ ਨਾ, 2-3 ਦਿਨ ਦੇ ਵਿੱਚ ਨਾ ਤੁਸੀਂ ਆਪਣੀ ਸੋਸ਼ਲ ਇੰਸ਼ੋਰੈਂਸ ਨੰਬਰ ਵੀ ਤਿਆਰ ਕਰ ਲਓ, ਕਿਉਂਕਿ ਤੁਸੀਂ ਸੋਸ਼ਲ ਇੰਸ਼ੋਰੈਂਸ ਨੰਬਰ ਤੋਂ ਬਗੈਰ ਕਿਧਰੇ ਕੰਮ ਨਹੀਂ ਕਰ ਸਕਦੇ। ਤੇ ਉਸ ਤੋਂ ਬਾਅਦ ਬੈਂਕ ਅਕਾਊਂਟ ਵੀ ਆਪਾਂ 2-3 ਦਿਨਾਂ ਦੇ ਵਿੱਚ ਬਣਾ ਲਿਆ ਸੀ। ਤੇ ਬੈਂਕ ਅਕਾਊਂਟ ਤੋਂ ਬਗੈਰ ਬਾਅਦ 'ਚ ਜਿਹੜੀ ਕੰਪਨੀ 'ਤੇ ਤੁਸੀਂ ਕੰਮ ਕਰਦੇ ਹੋ ਤੁਹਾਨੂੰ ਪੇ ਨਹੀਂ ਕਰ ਸਕਦੇ, ਇਸ ਕਰਕੇ ਬੈਂਕ ਅਕਾਊਂਟ ਵੀ ਖੁਲ੍ਹਾ ਲਿਆ ਸੀ। ਤੇ ਇਹਦੇ 'ਤੇ ਵੀ ਇੱਕ ਟਿਪ ਦੇਣਾ ਚਾਹੁੰਦਾ ਮੈਂ ਕਿ ਗੌਰਮੈਂਟ ਨੇ ਪਤਾ ਨਹੀਂ, ਹੁਣ ਮੇਰੇ ਖਿਆਲ 'ਚ ਗੌਰਮੈਂਟ ਨੇ ਜਾਂ ਹਰ ਇੱਕ ਬੈਂਕ ਨੇ ਇੱਕ ਬਹੁਤ ਵਧੀਆ ਐਗਰੀਮੈਂਟ ਹੈ ਕਿ ਜਿਹੜੇ ਨਿਊ ਕਮਰਸ ਆਉਂਦੇ ਨੇ ਉਹਨਾਂ ਨੂੰ ਸਾਲ ਇੱਕ ਲਈ ਫ੍ਰੀ ਹੁੰਦਾ ਤੇ ਕੋਈ ਕਮਿਸ਼ਨ ਨਹੀਂ ਪੈਂਦਾ ਹੈਗਾ ਮਹੀਨੇ ਦਾ, ਕਿਉਂਕਿ ਉਹ ਲਗਭਗ 3-4 ਯੂਰੋ ਮਹੀਨੇ ਦਾ ਕਮਿਸ਼ਨ ਪੈਂਦਾ ਹੈ ਜੇ ਤੁਸੀਂ ਆਪਣਾ ਬੈਂਕ ਅਕਾਊਂਟ ਖੁਲਾਓਗੇ। ਤੇ ਟਰਾਂਸਪੋਰਟ ਪਲਾਨ ਆਪਾਂ ਇੱਦਾਂ ਸੋਚਿਆ ਸੀ ਕਿ ਆਪਾਂ ਡਾਊਨਟਾਊਨ ਦੇ ਵਿੱਚ ਹੀ ਰੂਮ ਚੂਜ਼ ਕੀਤਾ ਸੀ, ਕਿਉਂਕਿ ਸਾਨੂੰ ਬਾਅਦ 'ਚ ਕੋਈ ਦਿੱਕਤ ਨਾ ਆਵੇ, ਕਿਉਂਕਿ ਆਪਾਂ ਗੱਡੀ ਨਹੀਂ ਲੈਣਾ ਚਾਹੁੰਦੇ ਸੀ ਇਸ ਕਰਕੇ, ਕਿਉਂਕਿ ਜਿਹੜੀ ਟੋਰੰਟੋ ਦੀ ਬੱਸ ਸਿਸਟਮ ਹੀ, ਟਰਾਂਸਪੋਰਟ ਸਿਸਟਮ ਹੀ ਬਹੁਤ ਐਫੀਸ਼ੀਐਂਟ ਸੀ। ਤੇ ਇਸ ਕਰਕੇ ਆਪਾਂ, ਕਿਉਂਕਿ 10 ਮਿੰਟ ਬਾਅਦ ਇੱਕ ਬੱਸ ਲੰਘਦੀ ਤੇ ਜਿਹੜੀ ਸਬਵੇ ਮੈਟਰੋ 3 ਮਿੰਟ ਬਾਅਦ, ਤੇ ਸਾਨੂੰ ਕੋਈ ਜ਼ਰੂਰਤ ਨਹੀਂ ਪਈ ਗੱਡੀ ਦੀ, ਕਿਉਂਕਿ ਬੱਸਾਂ 'ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਮੂਵ ਹੋ ਸਕਦੇ ਸੀ। ਤੇ ਉਹਦੇ ਵਿੱਚ ਤੁਹਾਨੂੰ ਇਹ ਵੀ ਟਿਪ ਦੇਣਾ ਚਾਹੁੰਦਾ ਮੈਂ ਕਿ ਜੇ ਤੁਸੀਂ ਕੈਨੇਡਾ ਦੇ 에ਅਰਪੋਰਟ 'ਤੇ ਉਤਰੋਗੇ, ਤੁਸੀਂ ਆਪਣਾ ਪ੍ਰੈਸਟੋ ਕਾਰਡ, ਉੱਥੇ ਮਸ਼ੀਨ ਲੱਗੀ ਹੁੰਦੀ ਹੈ ਪ੍ਰੈਸਟੋ ਕਾਰਡ। ਇਹ ਹੁੰਦਾ ਹੈ ਕਿ ਤੁਸੀਂ ਉਹ ਕਾਰਡ ਨਾਲ ਜਿਹੜੀ ਮਰਜ਼ੀ ਟਰਾਂਸਪੋਰਟ 'ਤੇ ਜਾ ਸਕਦੇ ਹੋ, ਉਹਦੇ 'ਚ ਪੈਸੇ ਭਰ ਕੇ, ਠੀਕ ਹੈ। ਉਹ ਵੀ ਕਿ ਤੁਸੀਂ ਮਾਸਟਰ ਕਾਰਡ ਨਾਲ $5 ਦਾ ਮਿਲਦਾ ਕਾਰਡ, ਤੇ ਉਹਦੇ ਵਿੱਚ ਤੁਸੀਂ ਪੈਸੇ ਵੀ ਭਰ ਸਕਦੇ ਹੋ। ਤੇ ਪਤਾ ਨਹੀਂ $5 ਦਾ ਜਾਂ $10 ਦਾ, ਇਹ ਮੈਨੂੰ ਹੁਣ ਚੇਤਾ ਨਹੀਂ, ਪਰ ਤੁਸੀਂ ਉੱਥੇ ਜਾ ਕੇ ਵੈਬਸਾਈਟ 'ਤੇ ਜਾ ਕੇ ਵੇਖ ਸਕਦੇ ਹੋ। ਪ੍ਰੈਸਟੋ ਕਾਰਡ ਨਾਲ ਤੁਸੀਂ ਬਾਅਦ 'ਚ ਉਹਦੇ ਵਿੱਚ ਮੰਥਲੀ ਪਲਾਨ ਵੀ ਕਰ ਸਕਦੇ ਹੋ, ਤੇ ਉਹਦੇ ਨਾਲ ਜਿਹੜੀ ਮਰਜ਼ੀ ਟਰਾਂਸਪੋਰਟ ਵਰਤ ਸਕਦੇ ਹੋ ਟੋਰੰਟੋ ਦੇ ਵਿੱਚ। ਜੇ ਤੁਸੀਂ ਟੋਰੰਟੋ ਦੀ ਪਲਾਨ ਕੀਤੀ ਹੈ, ਬਰੈਂਪਟਨ ਦੇ ਵਿੱਚ ਜੇ ਤੁਸੀਂ ਬਰੈਂਪਟਨ ਦੀ ਪਲਾਨ ਕੀਤੀ ਹੈ, ਮਿਸੀਸਾਗਾ ਜੇ ਤੁਸੀਂ ਮਿਸੀਸਾਗਾ ਦੀ ਟਰਾਂਸਪੋਰਟ ਦੀ ਪਲਾਨ ਕੀਤੀ ਹੈ। ਤੇ ਮੈਂ ਮੋਸਟਲੀ ਜਿੱਦਾਂ ਐਟੋਬੀਕੋਕ ਟੋਰੰਟੋ ਦੇ ਵਿੱਚ ਹੀ ਪੈ ਜਾਂਦਾ ਸੀ ਆਪਾਂ। ਮੈਨੂੰ ਉੱਥੇ ਕੰਮ ਮਿਲਿਆ ਸੀ ਤੇ ਨਾਲ ਹੀ ਉੱਥੇ ਜਿਹੜੀ ਮੈਂ ਸਕੂਲ ਚੋਇਸ ਕੀਤਾ ਸੀ, ਮੈਂ ਦੋਵੇਂ ਲਾਗੇ ਰੱਖੇ। ਜਿਹੜਾ ਟਰੱਕਿੰਗ ਦਾ ਸਕੂਲ ਸੀ ਉਹ ਵੀ ਮੈਂ ਕੰਮ ਦੇ ਲਾਗੇ ਰੱਖਿਆ ਸੀ, ਤੇ ਨਾਲੇ ਘਰ ਵੀ ਮੇਰਾ ਲਾਗੇ ਸੀ। ਜਿਹੜਾ ਰੂਮ ਸਿਲੈਕਟ ਕੀਤਾ ਸੀ ਨਾ, ਉਹ ਵੀ ਮੇਰਾ ਲਾਗੇ ਪੈ ਜਾਂਦਾ ਸੀ। ਸਕੂਲ ਜਿਹੜਾ ਟਰੈਕਿੰਗ ਸਕੂਲ ਲਾਗੇ, ਤੇ ਜਿਹੜੇ ਕੰਮ 'ਤੇ ਮੈਂ ਜਾਂਦਾ ਸੀ, ਜਿਹੜਾ ਕੰਮ ਕਰਦਾ ਸੀ ਮੈਂ, ਉਹ ਕੈਨੇਡੀਅਨ ਲਾਈਨ ਨੇ ਉਹ ਯੂਨੀਫਾਰਮ ਅੱਗੇ ਤਿਆਰ ਕਰਦੇ ਸੀ, ਤੇ ਉੱਥੇ ਮੈਂ ਕੰਮ ਕੀਤਾ ਮਹੀਨਾ ਇੱਕ। ਇਸ ਕਰਕੇ ਮੇਰੇ ਲਈ ਸੌਖਾ ਰਹਿੰਦਾ ਹੈ ਕਿ ਮੈਂ ਕੰਮ 'ਤੇ ਵੀ ਜਾ ਸਕਾਂ ਤੇ ਨਾਲ ਸਟੱਡੀ ਵੀ ਕਰ ਸਕਾਂ, ਉਹਦੇ ਟ੍ਰੇਨਿੰਗ ਵੀ ਕਰ ਸਕਾਂ ਟਰੈਕਿੰਗ ਦੀ।
ਇਹ ਜਿਹੜੀਆਂ ਗੱਲਾਂ ਦੱਸੀਆਂ ਸੀ ਤੁਹਾਨੂੰ ਦੱਸਦਾ। ਹਾਂ, ਇੱਕ ਹੋਰ ਤੇ ਨਾਲ ਹੀ ਇੱਕ ਮੋਬਾਈਲ ਪਲਾਨ 3 ਦਿਨਾਂ ਦੇ ਵਿੱਚ ਆਪਾਂ ਸਾਰੇ ਕੰਮ ਤਿਆਰ ਕਰ ਲਏ ਸੀ। ਬੈਂਕ ਅਕਾਊਂਟ ਬਣਾ ਲਿਆ ਸੀ, ਸਿਨ ਬਣਾ ਲਈ ਸੀ, ਸੋਸ਼ਲ ਇੰਸ਼ੋਰੈਂਸ ਨੰਬਰ ਤੇ ਪ੍ਰੈਸਟੋ ਕਾਰਡ ਵੀ ਬਣਾ ਲਿਆ ਸੀ ਤੇ ਉਹਦੇ 'ਚ ਪੈਸੇ ਵੀ ਭਰਾ ਲਏ ਸੀ ਤੇ ਇੱਕ ਜਿਹੜਾ ਮੋਬਾਈਲ ਪਲਾਨ ਵੀ ਨਾਲ ਤਿਆਰ ਕਰ ਲਿਆ। ਤੁਸੀਂ ਇਹ ਵੀ ਕੈਨੇਡਾ ਦੇ ਜਿਹੜੇ ਮੋਬਾਈਲ ਪਲਾਨ ਨੇ ਨਾ ਉਹ ਬਹੁਤ ਮਹਿੰਗੇ ਪੈਂਦੇ ਨੇ, $40-50 ਜਿਹੜੀ ਨੋਰਮਲ, ਤੇ ਉਹਦੇ 'ਚ ਜਿਹੜੀ ਡਾਟਾ ਹੈ ਨਾ ਉਹ ਜ਼ਿਆਦਾ ਮਹਿੰਗੀ ਪੈਂਦੀ ਹੈ। ਘੱਟੋ ਘੱਟ ਜੇ ਤੁਹਾਡੇ ਕੋਲ 5 ਜਾਂ 10 GB ਦੀ ਡਾਟਾ ਹੈ ਨਾ, ਤੁਹਾਨੂੰ $40-50 ਦੀ ਮੰਥਲੀ ਪੈ ਜਾਏਗੀ, ਜਿਹੜੀ ਮਰਜ਼ੀ ਕਿ ਤੁਸੀਂ ਚੁਣ ਲਓ। ਆਪਾਂ ਫਰੀडम ਚੋਇਸ ਕੀਤੀ ਸੀ ਕਿਉਂਕਿ ਉਹ ਉਸ ਟਾਈਮ ਸਾਨੂੰ ਸਸਤੀ ਲੱਗੀ ਸੀ ਤੇ ਉਹਦੇ ਹਿਸਾਬ ਨਾਲ ਵਧੀਆ ਰਿਹਾ ਸਾਡਾ। ਤੇ ਹਾਂ, ਕੰਮ ਕਿੱਦਾਂ ਲੱਭੇ? ਕੰਮ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗਾ ਲਿੰਕ। ਤੇ ਇਹ ਜਿਹੜੀ ਵੈਬਸਾਈਟ ਹੈ ਇੰਡੀਡ ਹੈ, ਇਹਦੇ ਥਰੂ ਮੈਨੂੰ ਬਹੁਤ ਪੋਜ਼ੀਟਿਵ ਫੀਡਬੈਕ ਆਈ ਹੈ। ਜਿਹੜੀ ਕੰਪਨੀਆਂ ਲਈ ਮੈਂ ਅਪਲਾਈ ਕੀਤਾ ਸੀ ਨਾ, ਉਹਨਾਂ ਲਈ ਮੈਨੂੰ ਇਹ ਵੈਬਸਾਈਟ ਥਰੂ ਨਾ ਮੈਂ ਆਪਣੀ ਪ੍ਰੋਫਾਈਲ ਬਣਾਈ ਸੀ ਇੰਗਲਿਸ਼ ਤੇ ਰਿਜ਼ਿਊਮ ਵੀ ਆਪਣੀ ਅਪਲੋਡ ਕੀਤੀ ਸੀ ਤੇ ਉਹਦੇ ਨਾਲ ਮੈਨੂੰ ਬਹੁਤ ਵਧੀਆ ਫੀਡਬੈਕ ਆਈਆਂ ਸੀ। ਕੰਮ ਵੀ ਮੈਨੂੰ ਇਹਦੇ ਥਰੂ ਲੱਭੇ, ਜਿਹੜੇ 2-3 ਮੈਂ ਕੀਤੇ, ਤੇ ਇਸ ਕਰਕੇ ਬਹੁਤ ਵਧੀਆ ਵੈਬਸਾਈਟ ਹੈ। ਜੇ ਤੁਸੀਂ ਆਪਣੀ ਇੰਗਲਿਸ਼ ਜੇ ਤੁਸੀਂ ਆਪਣਾ ਕੋਈ ਕੰਮ ਲੱਭਣਾ ਨਾ, ਇਹਦੇ ਉੱਪਰ ਜਿੰਨੇ ਵੀ EMPLOYER ਨੇ ਤੇ ਕੰਪਨੀਆਂ ਇਹਦੇ ਤੇ ਆਪਣੀ ਜਿੱਦਾਂ ਐਡਵਰਟਾਈਜ਼ਮੈਂਟ ਪਾ ਦਿੰਦੇ ਕਿ ਹਾਂ ਭਾਈ ਸਾਨੂੰ ਆਹ ਬੰਦੇ ਦੀ ਲੋੜ ਹੈ ਤੇ ਉਹਦੇ ਤੇ ਤੁਸੀਂ ਅਪਲਾਈ ਕਰ ਸਕਦੇ ਹੋ ਆਪਣੀ ਪ੍ਰੋਫਾਈਲ ਨਾਲ। ਤੇ ਤੁਹਾਨੂੰ ਆਲਰੇਡੀ ਕੰਮ ਦੱਸ ਦਿੱਤੇ ਮੈਂ ਕਿਹੜੇ ਕਰਦਾ ਸੀ। ਉੱਥੇ ਮੈਂ ਫੈਕਟਰੀ 'ਚ ਕੰਮ ਕੀਤਾ, ਠੀਕ ਹੈ। ਉਬਰ ਈਟਸ ਵੀ ਕੀਤੀ ਹੈ, ਜਾਣੀ ਕਿ ਫੂਡ ਡਿਲੀਵਰੀ ਹੋ ਗਈ। ਤੇ ਬਹੁਤ ਈਜ਼ੀ ਹੈ, ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰਨਾ ਹੈ ਤੇ ਉਬਰ ਵਾਲਿਆਂ ਤੇ ਜਾ ਕੇ ਆਪਣੀ ਵਰਕ ਪਰਮਿਟ ਲੈ ਕੇ ਤੇ ਆਪਣਾ ਪਾਸਪੋਰਟ ਲੈ ਕੇ ਤੁਸੀਂ ਉੱਥੇ ਅਪਲਾਈ ਕਰ ਸਕਦੇ ਹੋ, ਸਿਨ ਵੀ ਲੈ ਕੇ। ਜੇ ਤੁਹਾਨੂੰ ਕੋਈ ਕੰਮ ਨਹੀਂ ਮਿਲਦਾ ਪਿਆ ਐਟ ਏ ਟਾਈਮ, ਤੁਸੀਂ ਉਹ ਵਰਤ ਸਕਦੇ ਹੋ। ਤੇ ਮੈਂ ਫੈਕਟਰੀ 'ਚ ਮਹੀਨਾ ਕੰਮ ਕੀਤਾ, ਜਦੋਂ ਕੰਮ ਛੱਡਤਾ ਕਿਉਂਕਿ ਮੇਰਾ ਲਾਇਸੈਂਸ ਮੈਨੂੰ ਅਪ੍ਰੈਲ 'ਚ ਮਿਲ ਗਿਆ ਸੀ ਤੇ ਨਾਲ ਹੀ ਮੈਂ ਟਰੈਕਿੰਗ ਕੰਪਨੀਆਂ ਨੂੰ ਆਪਣੀ ਰੈਜ਼ੂਮ ਸੈਂਡ ਕਰਨ ਲੱਗ ਪਿਆ ਸੀ ਤੇ ਮਹੀਨਾ ਇੱਕ ਕੰਮ ਨਹੀਂ ਮਿਲਿਆ ਕਿਉਂਕਿ ਗੋਰੇ ਜਿਹੜੇ ਸੀ ਨਾ ਉਹ ਸਾਲ ਇੱਕ ਦਾ ਐਕਸਪੀਰੀਅੰਸ ਘੱਟੋ ਘੱਟ ਮੰਗਦੇ ਸੀ ਤੇ ਮੇਰੇ ਕੋਲ ਸਾਲ ਦਾ ਐਕਸਪੀਰੀਅੰਸ ਹੈ ਨਹੀਂ ਹੈਗਾ ਸੀ ਕੈਨੇਡਾ 'ਚ। ਤੇ ਫਿਰ ਕੀ ਹੋਇਆ, ਇੱਕ ਬਾਬਾ ਜੀ ਸੀ ਉੱਥੇ ਗੁਰੂ ਘਰ, ਉਹਦਾ ਇੱਕ ਫਰੈਂਡ ਸੀ ਤੇ ਉਹਦੇ ਨਾਲ ਉਹਨਾਂ ਨੇ ਗੱਲਬਾਤ ਕਰਾਈ। ਬਾਬਾ ਜੀ ਜੋਗਿੰਦਰ ਸਿੰਘ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਤੇ ਉਹਨਾਂ ਨੇ ਮੇਰੀ ਗੱਲਬਾਤ ਕਰਾਈ ਉਹਨਾਂ ਦੇ ਆਪਣੇ ਫਰੈਂਡ ਨਾਲ, ਕਿਉਂਕਿ ਉਹ ਉੱਥੇ ਬਹੁਤ ਪੁਰਾਣੇ ਕੈਨੇਡਾ 'ਚ ਰਹਿੰਦੇ ਸੀ ਤੇ ਟਰੈਕਿੰਗ ਦੇ ਵਿੱਚ ਹੀ। ਤੇ ਉਹਨਾਂ ਨੇ ਮੇਰਾ ਨਾਂ ਕੀਤਾ ਕੰਪਨੀ ਵੱਲ ਤੇ ਉਹਨਾਂ ਨੇ ਮੈਨੂੰ ਬਾਅਦ 'ਚ ਫਿਰ ਰੱਖ ਲਿਆ। ਪਰ ਇਹ ਸੀ ਕਿ ਮੈਨੂੰ ਉਹਨਾਂ ਨੇ ਟ੍ਰੇਨਿੰਗ ਕੀਤੀ ਅਨਪੇਡ ਤੇ ਮੇਰੇ ਲਈ ਵੀ ਠੀਕ ਸੀ ਤੇ ਉਹਨਾਂ ਲਈ ਵੀ ਠੀਕ ਸੀ ਕਿਉਂਕਿ ਮੈਨੂੰ ਉਹਨਾਂ ਨੇ ਟ੍ਰੇਨਿੰਗ ਕਰਾਤੀ। 2-3 ਹਫ਼ਤੇ ਮੇਰੀ ਟ੍ਰੇਨਿੰਗ ਚੱਲੀ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਪੇ ਕਰਨਾ ਸਟਾਰਟ ਕਰਤਾ ਮਾਈਲ ਦੇ ਹਿਸਾਬ ਨਾਲ। ਤੇ ਉਦੋਂ ਮੈਂ ਆਪਣਾ ਅਮਰੀਕਾ ਦਾ ਵੀ ਵੀਜ਼ਾ ਲਵਾ ਲਿਆ ਸੀ। ਸਾਰਿਆਂ ਤੋਂ ਪਹਿਲਾਂ ਜਦੋਂ ਤੁਹਾਡੇ ਕੋਈ ਇਟਾਲੀਅਨ ਪਾਸਪੋਰਟ ਹੈ ਜਾਂ ਕੋਈ ਯੂਰੋਪੀਅਨ ਪਾਸਪੋਰਟ ਹੈ ਤੇ ਜੇ ਤੁਸੀਂ ਕੈਨੇਡਾ 'ਚ ਘੁੰਮਣ ਜਾਣਾ, ਤੁਹਾਨੂੰ ਵੀਜ਼ੇ ਦੀ ਜ਼ਰੂਰਤ ਨਹੀਂ ਹੁੰਦੀ, ਪਰ ਤੁਹਾਨੂੰ ਇਲੈਕਟ੍ਰੋਨਿਕ ਟਰੈਵਲ ਆਥੋਰਾਈਜ਼ੇਸ਼ਨ ਤੁਹਾਨੂੰ ਆਨਲਾਈਨ ਅਪਲਾਈ ਕਰਨਾ ਪੈਂਦਾ ਤੇ ਉਹਦੇ ਵਿੱਚ ਤੁਸੀਂ ਆਪਣੀ ਪਾਸਪੋਰਟ ਦੀ ਡਿਟੇਲ ਪਾਣੀ ਹੈ ਤੇ ਉਸ ਤੋਂ ਬਾਅਦ ਅਗਲਾ ਸਟੈਪ ਹੁੰਦਾ ਕਿ ਤੁਸੀਂ $7 ਪੇ ਕਰਨਾ ਹੁੰਦਾ ਤੇ 2-3 ਦਿਨ ਦੇ ਵਿੱਚ ਤੁਹਾਨੂੰ ਈਮੇਲ ਆ ਜਾਂਦਾ ਅਪਰੂਵਲ। ਤੇ ਇੱਦਾਂ ਹੀ ਸੇਮ ਪ੍ਰੋਸੈਸ ਸੀ ਕਿ ਕੈਨੇਡਾ USA ਵਾਸਤੇ ਮੈਨੂੰ ਐਕਸਟਰਾ ਕਰਾਉਣਾ ਪਿਆ, ਉਹ ਵੀ ਮੈਂ ਆਨਲਾਈਨ ਅਪਲਾਈ ਕੀਤਾ ਤੇ ਮੈਨੂੰ 2-3 ਦਿਨਾਂ ਦੇ ਵਿੱਚ ਆ ਗਿਆ ਸੀ ਉਹਨਾਂ ਦਾ ਜਵਾਬ ਈਮੇਲ ਥਰੂ ਕਿ ਅਪਰੂਵਲ ਹੋ ਗਿਆ। ਤੇ ਉਸ ਤੋਂ ਬਾਅਦ ਤੁਸੀਂ ਉੱਥੇ ਬਾਰਡਰ ਕ੍ਰਾਸ ਕਰ ਸਕਦੇ ਹੋ ਤੇ US ਵੀ ਜਾ ਸਕਦੇ ਹੋ। 3 ਮਹੀਨਿਆਂ ਵਾਸਤੇ ਤੁਸੀਂ ਉੱਥੇ ਜਾ ਸਕਦੇ ਹੋ, 90 ਦਿਨਾਂ ਦੇ ਵਿੱਚ ਤੁਸੀਂ ਘੁੰਮ ਫਿਰ ਸਕਦੇ ਹੋ। ਤੇ ਇਸ ਕਰਕੇ ਮੇਰੇ ਲਈ ਇੱਕ ਪਲੱਸ ਚੀਜ਼ ਸੀ ਕਿਉਂਕਿ ਮੈਂ ਚਾਹੁੰਦਾ ਸੀ ਕਿ ਬਾਈ ਮੈਨੂੰ ਇੱਦਾਂ ਫਿਰ ਸੌਖਾ ਕੰਮ ਮਿਲ ਜੇ ਤੇ ਨਾਲ ਹੀ ਮੈਨੂੰ ਇੱਦਾਂ ਹੀ ਹੋਇਆ ਕਿਉਂਕਿ ਮੈਨੂੰ ਕੰਮ ਵੀ ਮਿਲ ਗਿਆ ਤੇ ਨਾਲੇ ਮੈਂ ਅਮਰੀਕਾ ਦਾ ਵੀ ਬਾਰਡਰ ਕ੍ਰਾਸ ਦਾ ਐਕਸਪੀਰੀਅੰਸ ਬਣਾ ਲਿਆ ਸੀ 4 ਮਹੀਨਿਆਂ ਦਾ, ਕਿਉਂਕਿ ਅਪ੍ਰੈਲ ਤੋਂ ਲੈ ਕੇ ਮੈਂ ਜੁਲਾਈ ਤੱਕ ਫੁੱਲ ਜੁਲਾਈ ਤੱਕ ਮੈਂ ਕੰਮ ਕੀਤਾ ਸੀ। ਅਪ੍ਰੈਲ, ਮਈ, ਜੂਨ, ਜੁਲਾਈ 4 ਮਹੀਨੇ ਮੈਂ ਕੰਮ ਕੀਤਾ ਤੇ ਬਾਅਦ 'ਚ ਮੈਂ ਵਾਪਸ ਆ ਗਿਆ ਇਟਲੀ ਵਾਪਸ ਆ ਗਿਆ ਕਿਉਂਕਿ ਕੋਈ ਫੈਮਿਲੀ ਮੈਟਰ ਸੀ, ਇਸ ਕਰਕੇ ਮੈਨੂੰ ਵਾਪਸ ਆਉਣਾ ਪਿਆ। ਤੇ ਮੈਨੂੰ ਇੱਕ ਹੋਰ ਕੰਪਨੀ ਤੋਂ ਵੀ ਆਫਰ ਆ ਗਿਆ ਸੀ LMA ਵਾਸਤੇ, ਪਰ ਮੈਂ ਕਿਹਾ ਨਹੀਂ, ਮਾੜਾ ਜਿਹਾ ਵਾਪਸ ਜਾਵਾਂ, ਬਾਅਦ 'ਚੋਂ ਵੇਖਦੇ ਹਾਂ ਕੀ ਕਰਦੇ ਹਾਂ। ਤੇ ਬਾਅਦ 'ਚ ਫਿਰ ਮੈਨੂੰ ਇੱਥੇ ਇਟਲੀ ਰਹਿਣਾ ਪਿਆ ਤੇ ਇੱਥੇ ਵੀ ਮੈਂ ਉਹਨਾਂ 'ਚ ਸਟਾਰਟ ਕਰ ਲਿਆ ਸੀ ਕੰਮ ਥੋੜ੍ਹਾ ਬਹੁਤਾ। ਨਾਲੋਂ ਨਾਲ ਮੈਨੂੰ ਇੱਕ ਹੋਰ ਕੰਪਨੀ 'ਚ ਕੰਮ ਮਿਲ ਗਿਆ ਸੀ ਤੇ ਉਹ ਵੀ ਆਫਿਸ ਵਾਲਾ ਕੰਮ ਸੀ, ਇੰਨਾ 8 ਘੰਟੇ ਵਾਲਾ ਕੰਮ ਸੀ, ਇੰਨਾ ਔਖਾ ਨਹੀਂ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੂਸਰੀ ਵੀਡੀਓ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗਾ ਕਿ ਤੁਸੀਂ ਕਿੱਦਾਂ ਕਰ ਸਕਦੇ ਹੋ ਤੇ ਤੁਸੀਂ ਪੈਸੇ ਵੀ ਕਿੱਦਾਂ ਬਚਾ ਸਕਦੇ ਹੋ, ਕਿਉਂਕਿ ਜੇ ਤੁਸੀਂ ਡਾਕੂਮੈਂਟਸ ਇੱਥੇ ਇਟਲੀ 'ਚ ਤਿਆਰ ਕਰੋਗੇ ਟਰਾਂਸਲੇਟ ਕਰਕੇ ਵਗੈਰਾ, ਤੁਹਾਨੂੰ ਮਹਿੰਗੀਆਂ ਪੈਣੀਆਂ ਨੇ। ਤੇ ਇੱਕ ਹੋਰ ਵੀਡੀਓ ਬਣਾਵਾਂਗਾ ਉਹਦੇ ਤੇ ਤੁਸੀਂ ਜਦੋਂ ਇੱਥੋਂ ਯੂਰੋ ਆਪਣੇ ਉੱਥੇ ਕੈਨੇਡੀਅਨ ਬੈਂਕ ਅਕਾਊਂਟ ਦੇ ਵਿੱਚ ਪੈਸੇ ਪਾਣੇ ਨੇ
ਉਹਦਾ ਵੀ ਪ੍ਰੋਸੈਸ ਦੱਸਾਂਗਾ ਤੇ ਤੁਸੀਂ ਘੱਟੋ ਘੱਟ 150-200 ਯੂਰੋ ਬਚਾ ਸਕਦੇ ਹੋ। ਠੀਕ ਹੈ, ਤੇ ਉਹਦੇ ਉੱਤੇ ਵੀ ਮੈਂ ਇੱਕ ਵੀਡੀਓ ਬਣਾਵਾਂਗਾ ਤੇ ਤੁਹਾਨੂੰ ਦੱਸਾਂਗਾ ਤੁਸੀਂ ਕਿੱਦਾਂ ਕਰ ਸਕਦੇ ਹੋ। ਬਸ ਇਹੀ ਗੱਲਾਂ ਸੀ ਜਿਹੜੀਆਂ ਮੈਂ ਕਹਿਣੀਆਂ ਸੀ, ਤੇ ਬਾਕੀ ਜੇ ਕੋਈ ਮੇਰੇ ਕੋਲ ਗਲਤੀ ਹੋ ਗਈ ਵਿੱਚ ਉਹਦੇ ਲਈ ਮੈਂ ਮਾਫੀ ਚਾਹੁੰਦਾ ਵਾਂ, ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।